ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਕੈ ਸੰਗੀ ਨਹੀਂ ਕਿਛ ਕਾਲ, ਦਰਸ਼ਨ ਭੇਟ ਹੋਤ ਨਿਹਾਲ। ਹੁਣ ਇੱਥੇ ਗੁਰਬਾਣੀ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਦੋਂ ਮਨ ਸੱਧ ਜਾਂਦਾ ਹੈਗਾ ਅਤੇ ਘਾਲ ਕਮਾਈ ਖਤਮ ਹੋ ਜਾਂਦੀ ਹੈ। ਘਾਲ ਕਮਾਈ ਖਤਮ ਕਿਉਂ ਹੋ ਜਾਂਦੀ ਹੈ? ਕਿਉਂਕਿ ਦਰਸ਼ਨ ਭੇਟ ਹੋਤ ਹੈ। ਜਦੋਂ ਦਰਸ਼ਨ ਹੋ ਜਾਂਦਾ ਹੈ, ਭਾਵ ਸਮਝ ਆ ਜਾਂਦੀ ਹੈ ਅਤੇ ਇਹ ਨਿਹਾਲ ਹੋ ਜਾਂਦਾ ਹੈ। ਜਦੋਂ ਇਹਨੂੰ ਹੁਕਮ ਦੀ ਸਮਝ ਆ ਜਾਂਦੀ ਹੈ ਅਤੇ ਹੁਕਮ ਬੂਝ ਪਰਮ ਪਦ ਪਾਈ, ਫਿਰ ਇਹਨੂੰ ਪਤਾ ਕਿ ਸਾਰਾ ਕੁਛ ਹੁਕਮ ਵਿੱਚ ਹੁੰਦਾ ਹੈ, ਤਾਂ ਇਸ ਨੂੰ ਫਿਰ ਹੁਕਮ ਵਿੱਚ ਚੱਲਣ ਵਿੱਚ ਹੀ ਫਾਇਦਾ ਨਜ਼ਰ ਆਉਂਦਾ ਹੈ ਅਤੇ ਇਹ ਹੁਕਮ ਵਿੱਚ ਚੱਲਦਾ ਹੈਗਾ। ਗੁਰਬਾਣੀ ਦਾ ਇੱਕ ਹੋਰ ਵਾਕ ਹੈ, ਪਾਇਆ ਨਾਮ ਨਿਧਾਨ ਜਿਸ ਨੂੰ ਭਾਲਦਾ, ਜੋਤ ਮਿਲੀ ਸੰਗ ਜੋਤ ਰਹਿਆ ਘਾਲਦਾ। ਭਾਵ ਜਦੋਂ ਨਾਮ ਦਾ ਖਜ਼ਾਨਾ ਜਿਹਨੂੰ ਲੱਭਦਾ ਸੀ ਉਹ ਮਿਲ ਗਿਆ ਅਤੇ ਜਿਹੜਾ ਮਨ ਚਿੱਤ ਇੱਕ ਹੋ ਗਿਆ ਅਤੇ ਇਹਨੂੰ ਜਿਹੜਾ ਘਾਲ ਕਮਾਈ ਦੀ ਖਤਮ ਹੋ ਗਈ, ਕਿਉਂਕਿ ਨਾਮ ਦੀ ਸਮਝ ਆ ਗਈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਅੰਤਰੀ ਪ੍ਰੀਤ ਪ੍ਰਾਪਤੀ ਦਰਸ਼ਨ। ਜੇ ਅੰਦਰ ਪ੍ਰੀਤ ਹੋ ਗਈ ਪੈਦਾ ਅਤੇ ਦਰਸ਼ਨ ਹੋ ਗਿਆ, ਕਿਉਂਕਿ ਪ੍ਰੀਤ ਪੈਦਾ ਹੀ ਹੋਣੀ ਜਿਹੜੀ ਹੈਗੀ ਹੈ ਉਹੀ ਬੜੀ ਮੁਸ਼ਕਿਲ ਕੰਮ ਹੈ। ਜਿਵੇਂ ਕਿ ਦਸਮ ਗ੍ਰੰਥ ਵਿੱਚ ਗੁਰਵਾਕ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਭਾਵ ਜਿਨ੍ਹਾਂ ਨੇ ਪ੍ਰੇਮ ਕੀਤਾ ਹੈ ਉਹਨਾਂ ਨੂੰ ਹੀ ਪ੍ਰਭ ਦੀ ਸਮਝ ਆਈ ਹੈ। ਸਾਧ ਕੇ ਸੰਗੀ ਕਲੂਖਤ ਹਰੈ, ਸਾਧ ਕੇ ਸੰਗੀ ਨਰਕ ਪਰ ਹਰੈ। ਭਾਵ ਜਦੋਂ ਮਨ ਸੱਧ ਜਾਂਦਾ ਹੈਗਾ ਤਾਂ ਇਸ ਦੇ ਜਿਹੜੇ ਕਲਪਨਾ ਕਰਨ ਦੀ ਬਿਰਤੀ ਹੈ ਉਹ ਖਤਮ ਹੋ ਜਾਂਦੀ ਹੈ, ਕਿਉਂਕਿ ਕਲਪਨਾ ਕਾਲ ਨੂੰ ਕਿਹਾ ਗਿਆ। ਜਿਵੇਂ ਕਿ ਭਗਤ ਕਬੀਰ ਜੀ ਦਾ ਵਚਨ ਹੈ, ਕਾਲ ਕਲਪਨਾ ਕਦੇ ਨਾ ਖਾਏ। ਕਿ ਜਦੋਂ ਕਲਪਨਾ ਨਹੀਂ ਕਰੇਗਾ ਤਾਂ ਹੁਕਮ ਦਾ ਵਿਰੋਧ ਨਹੀਂ ਹੋਵੇਗਾ। ਇਸ ਕਰਕੇ ਜਦੋਂ ਇਹ ਮਨ ਸੱਧ ਜਾਂਦਾ ਹੈ ਤਾਂ ਮਾਇਆ ਦੀਆਂ ਇੱਛਾਵਾਂ ਕਰਨੀਆਂ ਛੱਡ ਦਿੰਦਾ ਹੈ ਤਾਂ ਇਹ ਨਰਕ ਤੋਂ ਬਚ ਜਾਂਦਾ ਹੈਗਾ। ਹੁਕਮ ਦਾ ਵਿਰੋਧ ਕਰਨਾ ਹੀ ਨਰਕ ਵੱਲ ਜਾਣਾ ਹੈ ਅਤੇ ਹੁਕਮ ਵਿੱਚ ਚੱਲਣਾ ਆਪਣੇ ਨਿਜ ਘਰ ਵੱਲ ਜਾਣਾ ਹੈ। ਸਾਧ ਕੇ ਸੰਗੀ ਇਹਾਂ ਉਹਾਂ ਸਹੇਲਾ, ਸਾਧ ਸੰਗੀ ਬਿਸ਼ਰਤ ਹਰ ਮੇਲਾ। ਜਦੋਂ ਮਨ ਸੱਧ ਜਾਂਦਾ ਹੈਗਾ ਤਾਂ ਇਹ, ਕਿਉਂਕਿ ਇੱਥੇ ਹੁਕਮ ਦਾ ਵਿਰੋਧ ਨਹੀਂ ਕਰਦਾ ਅਤੇ ਅੱਗੇ ਵੀ ਹੁਕਮ ਵਿੱਚ ਜਾਣਾ ਹੈਗਾ ਦਰਗਾਹ ਵਿੱਚ ਵੀ, ਤਾਂ ਇਸ ਕਰਕੇ ਇਹਦਾ ਇੱਥੇ ਅਤੇ ਉੱਥੇ ਦੋਵੇਂ ਸਵਰ ਜਾਂਦੇ ਹਨ। ਅਤੇ ਜਿਹੜਾ ਸਾਧ ਜਿਸ ਦਾ ਮਨ ਸਧਿਆ ਹੁੰਦਾ, ਜਿਸ ਨੇ ਮਨ ਨੂੰ ਸਾਧ ਲਿਆ ਹੁੰਦਾ ਹੈ, ਉਹ ਦੂਸਰਾ ਵੀ ਜੇ ਕੋਈ ਹੈਗਾ ਉਹਨੂੰ ਵੀ ਉਹਦੇ ਮੂਲ ਨਾਲ ਮਿਲਾ ਦਿੰਦਾ ਹੈ, ਉਹਦਾ ਗਿਆਨ ਕਰਾ ਦਿੰਦਾ ਹੈ। ਜੇ ਉਹ ਗਿਆਨ ਲੈਣਾ ਚਾਹਵੇ ਤਾਂ ਹਰੀ ਤੋਂ ਵਿਛੜਿਆ ਹੋਇਆ ਹੈ, ਉਹਦਾ ਮਿਲਾਪ ਕਰਵਾਉਣ ਦੇ ਯੋਗ ਹੈ। ਸ਼ਰਤ ਇਹ ਹੈ ਕਿ ਉਹ ਇਸ ਨੂੰ ਸਮਝਣਾ ਚਾਹੁੰਦਾ ਹੋਵੇ। ਜੋ ਇੱਛੇ ਸੋਈ ਫਲ ਪਾਵੈ, ਸਾਧ ਕੇ ਸੰਗੀ ਨਾ ਬਿਰਥਾ ਜਾਵੈ। ਹੁਣ ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਸ ਦਾ ਮਨ ਸੱਧ ਜਾਂਦਾ ਹੈਗਾ ਅਤੇ ਉਸਦਾ ਕੁਝ ਵੀ ਬਿਰਥਾ ਨਹੀਂ ਜਾਂਦਾ। ਭਾਵ ਉਸਦੀ ਘਾਲ ਕਮਾਈ ਬਿਰਥੀ ਨਹੀਂ ਜਾਂਦੀ ਅਤੇ ਜੋ ਇੱਛਾ ਕਰਦਾ ਹੈ ਤਾਂ ਉਹ ਫਲ ਪ੍ਰਾਪਤ ਕਰ ਸਕਦਾ ਹੈ। ਹੁਣ ਇੱਥੇ ਸਵਾਲ ਇਹ ਹੈ ਕਿ ਜਿਹੜੀਆਂ ਮਾਇਆ ਦੀਆਂ ਇੱਛਾਵਾਂ ਹਨ ਉਹ ਤਾਂ ਨਰਕ ਵੱਲ ਲੈ ਜਾਂਦੀਆਂ ਹਨ, ਅਤੇ ਜਿਹੜੀ ਸੱਚ ਦੀਆਂ ਇੱਛਾਵਾਂ ਹਨ, ਸੱਚ ਦੇ ਗਿਆਨ ਲੈਣ ਦੀਆਂ ਇੱਛਾਵਾਂ ਹਨ, ਉਹ ਇਹਨੂੰ ਨਿੱਜ ਘਰ ਵੱਲ ਜਾਂਦੀਆਂ ਹਨ। ਪਰ ਜੇ ਕੋਈ ਇੱਥੇ ਜਗਿਆਸੂ ਇਸ ਚੀਜ਼ ਨੂੰ ਪਰਖਣਾ ਚਾਹੁੰਦਾ ਹੋਵੇ ਤਾਂ ਉਹ ਇੱਕ ਅੱਧੀ ਇੱਛਾ ਕਰਕੇ ਦੇਖ ਸਕਦਾ, ਉਹਦੀ ਪੂਰੀ ਹੋ ਜਾਂਦੀ ਹੈ। ਪਰ ਉਹ ਜਾਏ ਜ਼ਿਆਦਾ, ਹੁਣ ਇੱਥੇ ਕੁਐਸਚਨ ਇਹ ਹੈ ਕਿ ਜੇ ਉਹ ਇੱਛਾਵਾਂ ਦੇ ਪਿੱਛੇ ਹੀ ਲੱਗ ਗਿਆ ਤਾਂ ਉਸਦਾ ਨੁਕਸਾਨ ਹੋ ਜਾਂਦਾ ਹੈ। ਇਸ ਕਰਕੇ ਇਸ ਚੀਜ਼ ਤੋਂ ਬਚਣ ਦੀ ਲੋੜ ਹੈ, ਕਿਉਂਕਿ ਗੁਰਬਾਣੀ ਦਾ ਵਾਕ ਹੈ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇਹੋ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਅਤੇ ਇਸ ਤਰ੍ਹਾਂ ਇੱਥੇ ਇੱਛਾਵਾਂ ਨੂੰ ਕਰਨ ਤੋਂ ਵਰਜਿਆ ਵੀ ਹੈ, ਪਰ ਜੇ ਕੋਈ ਪਰਖਣਾ ਤਾਂ ਪਰਖ ਸਕਦਾ ਹੈ। ਪਾਰ ਬ੍ਰਹਮ ਸਾਧ ਰਿਧ ਵਸੈ, ਨਾਨਕ ਉਦਰੇ ਸਾਧ ਸੁਨੀ ਰਸੈ। ਹੁਣ ਜਿਸ ਦਾ ਮਨ ਸੱਧ ਜਾਂਦਾ ਹੈ ਅਤੇ ਉਸ ਦੇ ਹਿਰਦੇ ਵਿੱਚ ਪਾਰ ਬ੍ਰਹਮ ਦਾ ਵਾਸਾ ਹੋ ਜਾਂਦਾ ਹੈ ਅਤੇ ਉਹਦੀ ਰਸਨਾ ਤੋਂ ਫਿਰ ਜਿਹੜਾ ਵੀ ਕੋਈ ਹੋਰ ਜਗਿਆਸੂ ਭੈਣ ਭਾਈ ਮਿੱਤਰ ਸਾਜਨ ਕੁਟੁੰਬ ਕੋਈ ਵੀ ਇਸ ਨੂੰ ਮਤਲਬ ਸੁਣਦਾ ਹੈ ਜਾਂ ਸਮਝਣਾ ਚਾਹੁੰਦਾ ਹੈ, ਉਹਦੀ ਰਸਨਾ ਤੋਂ ਉਸ ਤੋਂ ਜੋ ਸਮਝ ਕੇ ਉਹ ਵੀ ਆਪਣਾ ਆਧਾਰ ਕਰ ਸਕਦਾ ਹੈ। ਭਾਵ ਆਪਣੇ ਆਪ ਨੂੰ ਇਹਨਾਂ ਜਿਹੜੀਆਂ ਭਵ ਸਾਗਰ ਤੋਂ ਪਾਰ ਜਾ ਸਕਦਾ ਹੈ। ਹੁਣ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਬ੍ਰਹਮ ਜਨ ਜਨ ਮੈਂ ਪਾਰ ਬ੍ਰਹਮ, ਏਕੇ ਆਪ ਨਹੀਂ ਕਛ ਭਰਮ।
ਹੁਣ ਪਹਿਲਾਂ ਤਾਂ ਇਹ ਸੀਗਾ ਕਿ ਇਹ ਬ੍ਰਹਮ ਤੋਂ ਬ੍ਰਹਮਾ ਬਣਿਆ ਸੀਗਾ, ਭਾਵ ਬ੍ਰਹਮਾ ਦਾ ਜਦੋਂ ਬ੍ਰਹਮ ਦਾ ਮਨ ਉਹਦੇ ਕੰਟਰੋਲ ਵਿੱਚ ਨਹੀਂ ਤਾਂ ਉਹ ਬ੍ਰਹਮਾ ਬਣ ਜਾਂਦਾ ਹੈਗਾ। ਅਤੇ ਜਦੋਂ ਉਹ ਬ੍ਰਹਮਾ ਜਿਹੜਾ ਹੈਗਾ ਮਨ ਨੂੰ ਆਪਣਾ ਇਕੱਠਾ ਕਰ ਲੈਂਦਾ ਤਾਂ ਬ੍ਰਹਮ ਬਣ ਜਾਂਦਾ ਹੈ। ਹੁਣ ਮਨ ਜਦੋਂ ਆਪਣੇ ਮੂਲ ਵਿੱਚ ਸਮਾ ਜਾਂਦਾ ਅਤੇ ਪੂਰਨ ਬ੍ਰਹਮ ਬਣ ਜਾਂਦਾ ਹੈਗਾ। ਜਦੋਂ ਪੂਰਨ ਬ੍ਰਹਮ ਬਣ ਜਾਂਦਾ ਹੈ ਫਿਰ ਗਿਆਨ ਜਿਵੇਂ ਜਿਵੇਂ ਲੈਂਦਾ ਆਪਣੇ ਮਨ ਨੂੰ ਸਾਧਦਾ ਹੈਗਾ। ਜਦੋਂ ਮਨ ਸਿੱਧ ਜਾਂਦਾ ਹੈਗਾ ਤਾਂ ਇਹੋ ਹੀ ਇਹਦੇ ਅੰਦਰ ਸ਼ਬਦ ਗੁਰੂ ਪ੍ਰਗਟ ਹੋ ਜਾਂਦਾ ਅਤੇ ਇਹਦੇ ਫਿਰ ਪਾਰ ਬ੍ਰਹਮ ਜਿਹੜਾ ਇਹਦੇ ਹਿਰਦੇ ਵਿੱਚ ਵਸਦਾ ਹੈ, ਭਾਵ ਸ਼ਬਦ ਗੁਰੂ ਇਹਦੇ ਅੰਦਰ ਪ੍ਰਗਟ ਹੋ ਜਾਂਦਾ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜਿਸਕੇ ਮਨ ਪਾਰ ਬ੍ਰਹਮ ਕਾ ਨਿਵਾਸ ਤਿਸਕਾ ਨਾਮ ਸਤ ਰਾਮਦਾਸ, ਭਾਵ ਜਿਸ ਦੇ ਮਨ ਵਿੱਚ ਪਾਰ ਬ੍ਰਹਮ ਦਾ ਨਿਵਾਸ ਹੋ ਜਾਂਦਾ ਹੈ ਉਸ ਦਾ ਨਾਮ ਜਿਹੜਾ ਫਿਰ ਸੱਚ ਰਾਮ ਦਾ ਦਾਸ ਬਣ ਜਾਂਦਾ ਹੈ, ਪਿਓ ਰਾਮ ਦਾ ਦਾਸ ਹੈ। ਕਿਉਂਕਿ ਜੇ ਕਿਸੇ ਦੀ ਕੋਈ ਭਗਤੀ ਕਰਦਾ ਹੈ ਤਾਂ ਉਹੋ ਜਿਹਾ ਬਣ ਜਾਂਦਾ ਹੈ। ਸਾਧ ਕੇ ਸੰਗੀ ਸੁਨੋ ਹਰ ਨਾਉ, ਸਾਧ ਸੰਗੀ ਹਰ ਕੇ ਗੁਣ ਗਾਓ। ਜਦੋਂ ਮਨ ਸੱਧ ਜਾਂਦਾ ਹੈ ਤਾਂ ਫਿਰ ਉਹ ਹਰੀ ਦਾ ਗਿਆਨ, ਭਾਵ ਆਪਣੇ ਅੰਦਰੋਂ ਸ਼ਬਦ ਨੂੰ ਸੁਣਦਾ ਹੈ। ਅਤੇ ਮਨ ਜਦੋਂ ਸੱਧ ਜਾਂਦਾ ਹੈ ਤਾਂ ਫਿਰ ਉਹ ਹਰੀ ਦੇ ਹੀ ਗੁਣ, ਭਾਵ ਨਿਰਾਕਾਰ ਦਾ ਹੀ ਵਿਖਿਆਨ ਕਰਦਾ ਹੈਗਾ। ਸਾਧ ਕੇ ਸੰਗੀ ਨਾ ਮਨ ਤੇ ਵਿਸਰੈ, ਸਾਧ ਸੰਗੀ ਸਰ ਪਰ ਨਿਸਤਰੈ। ਜਦੋਂ ਮਨ ਸੱਧ ਜਾਂਦਾ ਹੈ ਤਾਂ ਫਿਰ ਮਨ ਤੋਂ ਇਹਦੇ ਜਿਹੜਾ ਹੁਕਮ ਨਹੀਂ ਵਿਸਰਦਾ ਹੈਗਾ, ਕਿਉਂਕਿ ਇਸ ਨੂੰ ਸਮਝ ਆਇਆ ਹਰ ਵਿਸਰਤ ਸਦਾ ਖੁਆਰੀ, ਕਿ ਜੇ ਮੈਂ ਹਰ ਤੋਂ ਵਿਸਰ ਜਾਊਂਗਾ, ਭਾਵ ਹੁਕਮ ਦੇ ਅਗੇਂਸਟ ਚੱਲੂੰਗਾ, ਹੁਕਮ ਦਾ ਵਿਰੋਧ ਕਰੂੰਗਾ ਤਾਂ ਫਿਰ ਇਹਦਾ ਖੁਆਰੀ ਸ਼ੁਰੂ ਹੋ ਸਕਦੀ ਹੈ। ਇਸ ਕਰਕੇ ਇਹ ਹੁਕਮ ਵਿੱਚ ਹੀ ਚੱਲਦਾ ਹੈ। ਸਾਧ ਸੰਗੀ ਸਰ ਪਰ ਨਿਸਤਰੈ। ਹੁਣ ਜਿਸ ਨੇ ਮਨ ਸੱਧ ਲਿਆ ਮਨ ਸੱਧ ਜਾਂਦਾ ਹੈ ਜਦੋਂ ਕਿਸੇ ਦਾ, ਜਾਂ ਮਨ ਨੂੰ ਸਾਧ ਲੈਂਦਾ ਹੈ ਤਾਂ ਫਿਰ ਉਹ ਇਸ ਅਗਿਆਨਤਾ ਦੇ ਹਨੇਰੇ ਤੋਂ ਚਾਨਣ ਵੱਲ, ਭਾਵ ਗਿਆਨ ਵੱਲ ਆ ਜਾਂਦਾ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਹੈ, ਉਹ ਜ਼ਰੂਰ ਹੀ ਤਰੇਗਾ। ਸਾਧ ਕੇ ਸੰਗੀ ਲੱਗੇ ਪ੍ਰਭ ਮੀਠਾ, ਸਾਧੂ ਕਹਿ ਸੰਗੀ ਘਟ ਘਟ ਡੀਠਾ, ਭਾਵ ਜਦੋਂ ਮਨ ਸੱਧ ਜਾਂਦਾ ਹੈ ਤਾਂ ਉਸ ਨੂੰ ਹੁਕਮ ਮਿੱਠਾ ਲੱਗਦਾ ਹੈ। ਅਤੇ ਜਦੋਂ ਮਨ ਸੱਧ ਜਾਂਦਾ ਹੈਗਾ, ਮਨ ਸਾਧੇ ਸਿੱਧ ਹੋਈ। ਹੁਣ ਜਦੋਂ ਕਹਿੰਦੇ ਮਨ ਨੂੰ ਸਾਧ ਲਓ ਤਾਂ ਫਿਰ ਸੋਝੀ ਹੋ ਜਾਂਦੀ ਹੈ। ਹੁਣ ਜਦੋਂ ਮਨ ਆਪਣੇ ਮੂਲ ਦੇ ਕੰਟਰੋਲ ਵਿੱਚ ਆ ਜਾਂਦਾ ਅਤੇ ਮਨ ਸਾਧ ਬਣ ਜਾਂਦਾ ਹੈ ਅਤੇ ਇਸ ਦਾ ਜਿਹੜਾ ਮੂਲ ਉਹ ਸਾਧੂ ਬਣ ਜਾਂਦਾ ਹੈ। ਅਤੇ ਜਦੋਂ ਇਸਦਾ ਮਨ ਜਿਹੜਾ ਅੰਦਰਲਾ ਸਾਧੂ ਬਣ ਜਾਂਦਾ ਹੈ ਤਾਂ ਉਸ ਨੂੰ ਇਸ ਚੀਜ਼ ਦੀ ਸਮਝ ਪੈ ਜਾਂਦੀ ਹੈ ਕਿ ਸਭੇ ਘਟ ਰਾਮ ਬੋਲੇ, ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ, ਕਿ ਹਰੇਕ ਦੇ ਘੱਟ ਵਿੱਚ ਰਾਮ ਬੋਲਦਾ ਹੈਗਾ। ਅਗਿਆਨਤਾ ਕਰਕੇ ਵੱਖਰੀ ਗੱਲ, ਕੋਈ ਕਹਿੰਦਾ ਮੈਂ ਆਹ ਮੇਰਾ ਨਾਂ ਹੈ ਅਤੇ ਕੋਈ ਕਹਿੰਦਾ ਮੇਰਾ ਆਹ ਨਾਂ ਹੈ, ਪਰ ਅਸਲ ਵਿੱਚ ਬੋਲਣ ਵਾਲਾ ਜਿਹੜਾ ਹੈਗਾ ਹਰੇਕ ਦੇ ਘੱਟ ਵਿੱਚ ਉਹ ਰਾਮ ਹੀ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਘਟ ਘਟ ਮੈਂ ਹਰ ਜੂ ਵਸੈ ਸੰਤਨ ਕੈ ਉਪਕਾਰ, ਕਿ ਹਰੇਕ ਦੇ ਘੱਟ ਵਿੱਚ ਹਰ ਦਾ ਹੀ ਧਿਆਨ ਹੈਗਾ। ਜਾਂ ਇੱਕ ਹੋਰ ਗੁਰਵਾਕ ਹੈ, ਬੋਲੇ ਭਰਤਰੀ ਸਤ ਸਰੂਪ, ਪਰਮ ਤੰਤ ਮੈਂ ਰੇਖਾ ਨਾ ਰੂਪ, ਅਤੇ ਬੋਲਣ ਵਾਲਾ ਸੱਚ ਸਰੂਪ ਹੈ। ਜਿਹੜਾ ਸੱਚ ਸਰੂਪ ਹੈ ਉਹ ਉਹਦੇ ਵਿੱਚ ਰੇਖ ਜਾਂ ਰੂਪ ਨਹੀਂ ਹੁੰਦਾ, ਅਨੂਪ ਹੁੰਦਾ ਹੈ। ਸਾਧ ਸੰਗੀ ਪੈ ਆਗਿਆਕਾਰੀ, ਸਾਧ ਸੰਗੀ ਗਤ ਪਈ ਹਮਾਰੀ। ਹੁਣ ਜਿਸ ਦਾ ਮਨ ਸੱਧ ਜਾਂਦਾ ਹੈ ਅਤੇ ਉਹ ਆਗਿਆਕਾਰੀ, ਭਾਵ ਉਹ ਹੁਕਮ ਵਿੱਚ ਚੱਲਦਾ ਹੈ। ਜਿਵੇਂ ਕਿ ਗੁਰਵਾਕ ਹੈ, ਠਾਕਰ ਕਾ ਸੇਵਕ ਆਗਿਆਕਾਰੀ, ਠਾਕਰ ਕਾ ਸੇਵਕ ਸਦਾ ਪੁਜਾਰੀ, ਭਾਵ ਜਿਹੜਾ ਹੁਕਮ ਦਾ ਸੇਵਕ ਹੁੰਦਾ ਹੈ ਉਹ ਆਗਿਆਕਾਰੀ ਹੁੰਦਾ ਹੈ। ਆਗਿਆਕਾਰੀ ਹੋਣ ਕਰਕੇ ਗਤੀਮਾਨ ਹੋ ਜਾਂਦਾ ਹੈ, ਉਸ ਨੂੰ ਅੱਗੇ ਤੋਂ ਅੱਗੇ ਗਿਆਨ ਮਿਲਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹੁਕਮ ਬੂਝ ਪਰਮ ਪਦ ਪਾਈ। ਜਦੋਂ ਹੁਕਮ ਨੂੰ ਬੁੱਝ ਲੈਂਦਾ ਹੈ ਤਾਂ ਇਹ ਪਰਮ ਪਦ ਪਾਉਣ ਵੱਲ ਅੱਗੇ ਤੋਂ ਅੱਗੇ ਗਤੀਸ਼ੀਲ ਹੋ ਜਾਂਦਾ ਹੈ। ਸਾਧ ਕੇ ਸੰਗੀ ਮਿਟੇ ਸਭ ਰੋਗ, ਨਾਨਕ ਸਾਧ ਭੇਟੇ ਸੰਜੋਗ, ਭਾਵ ਜਦੋਂ ਮਨ ਸੱਧ ਜਾਂਦਾ ਹੈ ਤਾਂ ਇਸ ਦੇ ਸਾਰੇ ਰੋਗ ਮਿਟ ਜਾਂਦੇ ਹਨ। ਤਾਂ ਇਸ ਦਾ ਸਮਝੋ ਕਿ ਇਹਦਾ ਸਾਧ ਦੇ ਨਾਲ ਸੰਜੋਗ ਹੋ ਗਿਆ ਹੈ, ਭਾਵ ਇਸ ਦਾ ਮਨ ਚਿੱਤ ਇੱਕ ਹੋ ਗਿਆ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸੰਸਾਰ ਰੋਗੀ ਨਾਮ ਦਾਰੂ, ਮੈਲ ਲਾਗੇ ਸੱਚ ਬਨਾ, ਗੁਰਵਾਕ ਚੰਨ ਸਦਾ ਨਿਰਮਲ, ਸਾਜ ਤੀਰਥ ਮਜਨਾ, ਭਾਵ ਜਦੋਂ ਮਨ ਸੱਧ ਜਾਂਦਾ ਹੈ ਤਾਂ ਨਾਮ ਮਿਲ ਜਾਂਦਾ ਹੈ। ਤਾਂ ਜਿਹੜੇ ਰੋਗ ਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ,
ਇਸ 'ਤੇ ਮਿਟ ਜਾਂਦੇ ਹਨ। ਕਿਉਂਕਿ ਜਦੋਂ ਜਿਵੇਂ ਜਿਵੇਂ ਹੁਕਮ ਵਿੱਚ ਚੱਲਦਾ ਹੈ ਅਤੇ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਤਾਤੀ ਵਾਵ ਨਾ ਲੱਗ ਗਈ, ਪਾਰ ਬ੍ਰਹਮ ਸਰਣ ਆਈ, ਚੌਗਿਰਦ ਹਮਾਰੇ ਰਾਮ ਕਰ, ਦੁੱਖ ਲੱਗੇ ਨਾ ਭਾਈ। ਕਿਉਂਕਿ ਫਿਰ ਇਹ ਹੁਕਮ ਵਿੱਚ ਚੱਲਦਾ ਹੈ। ਹੁਕਮ ਵਿੱਚ ਚੱਲਣ ਕਰਕੇ ਇਸ ਨੂੰ ਕੋਈ ਜਿਹੜਾ ਆਤਮਾ ਦਾ ਰੋਗ ਉਹ ਨਹੀਂ ਲੱਗਦਾ। ਸਾਧ ਕੀ ਮਹਿਮਾ ਵੇਦ ਨਾ ਜਾਣੇ, ਜੇਤਾ ਸੁਣੇ ਤੇਤਾ ਵਿਖਿਆਨੇ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜੀ ਸਾਧ ਦੀ ਮਹਿਮਾ ਹੈ ਉਹ ਵੇਦ ਨਹੀਂ ਜਾਣਦਾ, ਭਾਵ ਚੇਤਨ ਜਿਹੜਾ ਮਨ ਹੈ ਇਹ ਨਹੀਂ ਜਾਣਦਾ। ਕਿਉਂਕਿ ਚਾਰੇ ਵੇਦ ਬ੍ਰਹਮਾ ਕੋ ਦੀਏ। ਹੁਣ ਚਾਰ ਵੇਦ ਬ੍ਰਹਮਾ ਨੂੰ ਮਨ ਕੋਲ ਹੈ, ਪਰ ਮਨ ਨੂੰ ਸੱਚ ਦਾ ਗਿਆਨ ਨਹੀਂ ਹੈਗਾ। ਹੁਣ ਜੇਤਾ ਸੁਣੇ ਤੇਤਾ, ਹੁਣ ਜਿੰਨਾ ਜਿੰਨਾ ਇਹ ਸੁਣਦਾ ਓਨਾ ਇਹਨੇ ਵਿਖਿਆਨ ਕੀਤਾ ਹੈ, ਇਸ ਤੋਂ ਬਾਅਦ ਇਸ ਨੂੰ ਨਹੀਂ ਪਤਾ ਹੈਗਾ। ਕਿਉਂਕਿ ਸਾਧ ਦੀ ਜਿਹੜੀ ਮਹਿਮਾ ਹੈਗੀ ਆ ਉਹ ਬਹੁਤ ਅਗਾਧ ਬੋਧ ਹੈ। ਜਿਵੇਂ ਕਿ ਗੁਰਵਾਕ ਹੈ, ਮਹਿਮਾ ਸਾਧੂ ਸੰਗ ਕੀ, ਸੁਣੋ ਮੇਰੇ ਮੀਤਾ, ਮੈਲ ਕੋਈ ਕੋਟ ਅਗ ਹਰੇ, ਨਿਰਮਲ ਭੈ ਚੀਤਾ। ਭਾਵ ਜਿਹੜੀ ਸਾਧੂ ਦੀ ਮਹਿਮਾ ਹੈਗੀ ਉਹ ਸੁਣਨੀ ਬਹੁਤ ਚੰਗੀ ਹੈ। ਇਹਦੇ ਨਾਲ ਜਿਹੜੇ ਹੈਗੇ ਕਰੋੜਾਂ ਹੀ ਪਾਪ ਜਿਹੜੇ ਨਸ਼ਟ ਹੋ ਜਾਂਦੇ ਜੀ ਸੁਣ ਲਈਏ। ਭਾਵ ਨਿਰਾਕਾਰ ਦਾ ਗਿਆਨ ਜੇ ਸੁਣ ਲਈਏ। ਸਾਧ ਕੀ ਉਪਮਾ ਤੇ ਗੁਣ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਭਾਵ ਜਿਹੜੀ ਸਾਧ ਦੀ ਮਹਿਮਾ ਹੈ ਉਹ 3 ਗੁਣਾਂ ਤੋਂ ਪਰੇ ਹੈ। ਅਤੇ ਜਿਹੜੀ ਸਾਧ ਦੀ ਉਪਮਾ ਹੈ, ਜਿਹੜੀ ਵਡਿਆਈ ਹੈ, ਉਹ ਜੇ ਆਪਾਂ ਸਰਵਣ ਕਰ ਲਈਏ, ਮੰਨ ਲਈਏ, ਤਾਂ ਉਹ ਆਪਣਾ ਜਿਹੜਾ ਗਿਆਨ ਅਧੂਰਾ ਉਹਨੂੰ ਪੂਰਾ ਕਰ ਸਕਦੀ ਹੈ, ਭਰ ਕੇ ਪੂਰਾ ਕਰਨ ਵਾਲੀ ਹੈ। ਜਿਹੜਾ ਆਪਣੇ ਮਨ ਵਿੱਚ ਹਨੇਰਾ ਹੈ ਉਹਨੂੰ ਚਾਨਣ ਵਿੱਚ ਬਦਲਣ ਵਾਲੀ ਹੈ। ਕਿਉਂਕਿ ਆਪਾਂ ਸਾਧ ਤੋਂ ਹੀ ਅਸਾਧ ਬਣੇ ਹਾਂ। ਜਿਵੇਂ ਕਿ ਗੁਰਵਾਕ ਹੈ, ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖੀ ਚੌਥਾ ਪਦ ਪਾਏ। ਭਾਵ ਜਿਹੜੇ 3 ਗੁਣ ਹੈ, ਰਜਗੁਣ, ਤਮ ਗੁਣ, ਸੱਤ ਗੁਣ ਕਹੀਏ, ਇਹ ਸਭ ਤੇਰੀ ਮਾਇਆ। ਇਹ ਮਾਇਆ ਮੋਹ ਹੈਗਾ, ਇਹਦੇ ਵਿੱਚ ਫਸਿਆ ਰਹਿੰਦਾ ਹੈ ਹਰੇਕ ਜੀਵ। ਪਰ ਜਿਹੜਾ ਇਹਨਾਂ ਤੋਂ ਉੱਪਰ ਉੱਠ ਜਾਂਦਾ ਹੈ ਉਹਨੂੰ ਹੀ ਚੌਥੇ ਪਦ ਦਾ ਗਿਆਨ ਆਉਂਦਾ ਹੈ, ਚੌਥੇ ਪਦ ਦੀ ਪ੍ਰਾਪਤੀ ਹੁੰਦੀ ਹੈ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਜਿਹੜੀ ਸਾਧ ਦੀ ਸੋਭਾ ਹੈ ਜਾਂ ਮਹਿਮਾ ਹੈ ਜਾਂ ਵਡਿਆਈ ਹੈ, ਉਹਦਾ ਅੰਤ ਨਹੀਂ ਹੈਗਾ, ਉਹ ਪਰੇ ਤੋਂ ਪਰੇ ਹੈ। ਅਤੇ ਇਸੇ ਕਰਕੇ ਉਹ ਬੇਅੰਤ ਹੈਗਾ। ਕਿਉਂਕਿ ਜਿਹੜੀ ਮਨੁੱਖੀ ਬੁੱਧੀ ਹੈਗੀ ਹੈ ਉਹਦੀ ਪਕੜ ਤੋਂ ਪਰੇ ਦੀ ਗੱਲ ਹੈਗੀ ਹੈ। ਸਾਧ ਕੀ ਸੋਭਾ ਊਚ ਤੇ ਉੱਚੀ, ਸਾਧ ਕੀ ਸੋਭਾ ਮੂਚ ਤੇ ਮੂਚੀ। ਭਾਵ ਜਿਹੜੀ ਸਾਧ ਦੀ ਸੋਭਾ ਹੈਗੀ ਆ ਉਹ ਉੱਚੇ ਤੋਂ ਉੱਚੀ ਹੈਗੀ ਆ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਗੁਰਵਾਕ ਹੈ, ਸਭ ਤੋਂ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਭਾਵ ਜਿਹੜਾ ਸਬਚ ਦਾ ਗਿਆਨ ਹੈਗਾ ਉਹ ਸਭ ਤੋਂ ਵੱਡਾ ਹੈਗਾ ਅਤੇ ਉਹਨੇ ਹੀ ਮੇਰੀ ਕਲਪਨਾ ਨੂੰ ਜਿਹੜਾ ਰੋਕਿਆ ਹੈਗਾ। ਅਤੇ ਇਸੇ ਤਰ੍ਹਾਂ ਜਿਹੜੀ ਸਾਧ ਕੀ ਸੋਭਾ ਮੂਚ ਤੇ ਮੂਚੀ, ਹੁਣ ਜਿਹੜੀ ਉਹ ਭਾਰੀ ਤੋਂ ਭਾਰੀ ਹੈਗੀ ਹੈ, ਮੂਚ ਮੈਨੂੰ ਵੱਡਾ। ਜਿਵੇਂ ਭਉ ਮਿਟ ਭਾਰਾ, ਵੱਡਾ ਤੋਲ, ਦੁਰਮਤ ਹੌਲੀ, ਹੌਲੇ ਬੋਲ। ਭਾਵ ਜਿਹੜਾ ਹੁਕਮ ਦਾ ਜਿਹੜਾ ਕੁੰਡਾ ਹੈ ਬਹੁਤ ਭਾਰਾ ਹੈ। ਭਾਵ ਜਿਹੜਾ ਸੱਚ ਹੈ, ਸੱਚ ਦੇ ਬਰਾਬਰ ਹੋਰ ਕੋਈ ਚੀਜ਼ ਨਹੀਂ ਹੈ। ਅਤੇ ਕਿਉਂਕਿ ਇਸ ਨੂੰ ਕੋਈ ਕੱਟ ਨਹੀਂ ਸਕਦਾ, ਇਹ ਅਕੱਟ ਹੈ, ਇਸ ਕਰਕੇ ਇਹਦਾ ਤੋਲ ਵੀ ਭਾਰਾ ਹੈ। ਜਿਹੜੀ ਦੁਰਮਤ ਹੈ, ਅਗਿਆਨਤਾ ਹੈ, ਉਹ ਹੌਲੀ ਹੈ ਅਤੇ ਉਹਦੇ ਹੌਲੀ ਬੋਲ ਹੁੰਦੇ ਹਨ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਆਖਣ ਸੁਣ ਪਵਨ ਕੀ ਬਾਣੀ, ਏ ਮਨ ਰਤਾ ਮਾਇਆ। ਭਾਵ ਕਿ ਮਾਇਆ ਵਿੱਚ ਲਿਬੜਿਆ ਹੋਣ ਕਰਕੇ ਇਹਦਾ ਜਿਹੜਾ ਆਖਣਾ ਸੁਣਨਾ ਹੈਗਾ ਉਹ ਸਿਰਫ ਮਾਇਆ ਦਾ ਹੀ ਗਿਆਨ ਹੈਗਾ, ਸੱਚ ਦੀ ਇਸ ਨੂੰ ਸਮਝ ਨਹੀਂ ਹੈ। ਸਾਧ ਕੀ ਸੋਭਾ ਸਾਧ ਬਨ ਆਈ, ਨਾਨਕ ਸਾਧ ਪ੍ਰਭ ਭੇਦ ਨ ਪਾਈ। ਇੱਥੇ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਹੜੀ ਸਾਧ ਦੀ ਸੋਭਾ ਹੈ ਉਹ ਸਿਰਫ ਜਿਹੜਾ ਸਾਧ ਹੁੰਦਾ, ਜਿਸ ਨੇ ਮਨ ਨੂੰ ਸਾਧ ਲਿਆ ਹੁੰਦਾ ਹੈ, ਉਸ ਨੂੰ ਹੀ ਚੰਗੀ ਲੱਗਦੀ ਹੈ। ਭਾਣਾ ਮਿੱਠਾ ਉਹਨੂੰ ਹੀ ਲੱਗਦਾ ਜਿਹੜਾ ਹੁਕਮ ਵਿੱਚ ਚੱਲਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਾਕਤ ਕੀ ਬਿਦ ਨੈਣੋ ਡੀਠੀ, ਅੰਮ੍ਰਿਤ ਕੌੜਾ ਵਿਖਿਆ ਮੀਠੀ। ਭਾਵ ਸਾਕਤ ਨੂੰ ਤਾਂ ਮਾਇਆ ਚੰਗੀ ਲੱਗਦੀ ਹੈ ਅਤੇ ਜਿਹੜਾ ਸੱਚ ਕੌੜਾ ਲੱਗਦਾ ਹੈ, ਇਸ ਕਰਕੇ ਉਹਨੂੰ ਨਹੀਂ ਬਾਣ ਆਉਂਦੀ। ਸਿਰਫ ਜਿਹੜਾ ਜਿਸ ਦਾ ਮਨ ਸੱਧ ਜਾਂਦਾ ਹੈ ਉਸ ਨੂੰ ਹੀ ਚੰਗੀ ਲੱਗਦੀ ਹੈ। ਅਤੇ ਇੱਥੇ ਨਾਨਕ ਜੀ ਵਿਖਿਆਨ ਕਰਦੇ ਹਨ ਕਿ ਫਿਰ ਜਦੋਂ ਮਨ ਸੱਧ ਜਾਂਦਾ ਹੈ, ਹੁਕਮ ਵਿੱਚ ਚੱਲਦਾ ਹੈ, ਅਤੇ ਸਾਧ ਅਤੇ ਪ੍ਰਭ ਦਾ ਜਿਹੜਾ ਭੇਦ ਆ ਉਹ ਰਹਿ ਨਹੀਂ ਜਾਂਦਾ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹਰ ਕਾ ਸੇਵਕ ਸੋ ਹਰ ਜੇਹਾ, ਭੇਦ ਨਾ ਜਾਣੋ ਮਾਨਸ ਦੇਹਾ।
ਭਾਵ ਜਿਹੜਾ ਹਰ ਦਾ ਸੇਵਕ ਉਹ ਹਰ ਵਰਗਾ ਹੀ ਹੋ ਜਾਂਦਾ ਹੈ। ਜਦੋਂ ਦੋਵਾਂ ਦਾ ਸੁਭਾਅ ਇੱਕ ਹੋ ਜਾਂਦਾ ਹੈ ਤਾਂ ਜਿਹੜੀ ਵੀ ਉਹ ਗੱਲ ਕਰਦੇ ਹਨ ਜਾਂ ਜਿਹੜਾ ਵੀ ਉਹ ਵਿਖਿਆਨ ਕਰਦੇ ਹਨ ਉਹ ਸੱਚ ਦਾ ਹੀ ਹੁੰਦਾ ਹੈ, ਨਿਰਾਕਾਰ ਗਿਆਨ ਦਾ ਹੀ ਹੁੰਦਾ ਹੈ। ਕਿਉਂਕਿ ਜਿਵੇਂ ਭਗਤ ਕਬੀਰ ਜੀ ਦਾ ਸ਼ਬਦ ਹੈ, ਤਰਬਰ ਰੂਪੀ ਰਾਮ ਹੈ, ਫਲ ਰੂਪੀ ਬੈਰਾਗ, ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਬਾਦ ਵਿਵਾਦ। ਹੁਣ ਜਿਹੜਾ ਸਾਧ ਹੈ ਇਹ ਤਾਂ ਛਾਇਆ ਹੀ ਹੈ, ਜਿਹੜਾ ਸਾਹਮਣੇ ਸਰੀਰ ਦਿਸਦਾ ਇਹ ਤਾਂ ਛਾਇਆ ਹੀ ਹੈ, ਅਸਲ ਵਿੱਚ ਬੋਲਣ ਵਾਲਾ ਤਾਂ ਇਹੀ ਪ੍ਰਭ ਹੈ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਗੁਰਵਾਕ ਹੈ, ਕਾਇਆ ਪਾਤਰ ਪ੍ਰਭ ਕਰਨਿਹਾਰਾ। ਅਤੇ ਇਹ ਜਿਹੜਾ ਸਰੀਰ ਹੈ ਅਤੇ ਇੱਕ ਪਾਤਰ ਹੈਗਾ, ਪਰ ਜਿਹੜਾ ਇਹਨੂੰ ਚਲਾਉਣ ਵਾਲਾ ਉਹ ਤਾਂ ਪ੍ਰਭ ਹੀ ਹੈ। ਸਭ ਜੋਤ ਤੇਰੀ ਜਗ ਜੀਵਨ, ਤੂੰ ਘਟ ਘਟ ਹਰ ਰੰਗ ਰੰਗਣਾ। ਸਾਰੀਆਂ ਜੋਤਾਂ ਜਿਹੜੀਆਂ ਤੇਰੀਆਂ ਹੀ ਹੈ, ਤਾਂ ਹਰੇਕ ਦੇ ਜਿਹੜਾ ਹਿਰਦੇ ਵਿੱਚ ਹੈਗਾ ਉਹ ਤੇਰਾ ਹੀ ਰੰਗ ਹੈ, ਭਾਵ ਤੇਰਾ ਹੀ ਹੁਕਮ ਪ੍ਰਗਟ ਹੈ। ਅਤੇ ਇਸ ਕਰਕੇ ਜਿਹੜਾ ਹੁਕਮ ਵਿੱਚ ਚੱਲਣ ਵਿੱਚ ਹੀ ਫਾਇਦਾ ਹੈ, ਕਿਉਂਕਿ ਆਪਾਂ ਹੁਕਮ ਕਿ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹਰ ਜੀ ਭਾਵ ਹੈ, ਹਰ ਜੀਓ ਭਾਵ ਹੈ, ਸੋਈ ਜੀਓ ਕਰਨ। ਅਤੇ ਜੋ ਹੁਕਮ ਨੂੰ ਚੰਗਾ ਲੱਗਦਾ ਹੈ ਜਾਂ ਆਪਣੇ ਮੂਲ ਨੂੰ ਚੰਗਾ ਲੱਗਦਾ ਹੈ ਆਪਾਂ ਉਹੀ ਕਰਦੇ ਹਾਂ। ਜੇ ਕਿਸੇ ਦੇ ਮੂਲ ਵਿੱਚ ਅਗਿਆਨਤਾ ਹੈ ਤਾਂ ਉਹਦੇ ਹਿਸਾਬ ਨਾਲ ਉਹ ਕੰਮ ਕਰ ਰਿਹਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਭ ਤੇ ਨੀਚ, ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਸਭ ਤੇ ਨੀਚ ਆਤਮ ਘਰ ਜਾਣੋ, ਮਨ ਮੈਂ ਇਹ ਸੁਖ ਧਾਰੋ। ਭਾਵ ਜੇ ਕੋਈ ਅਗਿਆਨਤਾ ਵਿੱਚ ਕੰਮ ਕਰ ਰਿਹਾ ਹੈ ਤਾਂ ਅਸਲ ਵਿੱਚ ਇਸਦਾ ਮਤਲਬ ਹੈ ਕਿ ਉਸ ਦਾ ਜਿਹੜਾ ਮੂਲ ਹੈ ਉਸ ਵਿੱਚ ਅਗਿਆਨਤਾ ਹੈ, ਇਸ ਕਰਕੇ ਉਹ ਇਸ ਤਰ੍ਹਾਂ ਦੇ ਕੰਮ ਕਰਦਾ ਹੈ। ਪਰ ਜਿਵੇਂ ਜਿਵੇਂ ਕੋਈ ਸੱਚ ਦਾ ਗਿਆਨ ਲੈਂਦਾ ਹੈ, ਸੱਚ ਦੀ ਸਮਝ ਆਉਂਦੀ ਹੈ ਤਾਂ ਉਹ ਸੱਚ ਦੇ ਹਿਸਾਬ ਨਾਲ ਕੰਮ ਕਰਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜੋ ਵਸਤ ਭਾਂਡੇ ਵਿੱਚ ਪਾਵੈ ਸਾ ਨਿਕਲੇ, ਅਵਰ ਕਿਆ ਕਰੇ ਵਿਚਾਰਾ। ਹੁਣ ਜਿੱਦਾਂ ਦਾ ਕੋਈ ਗਿਆਨ ਲੈਂਦਾ ਹੈ ਉੱਦਾਂ ਦਾ ਉਹ ਦੱਸੇਗਾ, ਉੱਦਾਂ ਦੀ ਉਹਦੀ ਸਮਝ ਬਣਦੀ ਹੈ। ਜਿਸ ਤਰ੍ਹਾਂ ਸਮਝ ਲਓ ਕਿ ਜੇ ਕੋਈ ਕਾਲਜ ਵਿੱਚ ਜਿਸ ਤਰ੍ਹਾਂ ਦੀ ਪੜ੍ਹਾਈ ਕਰਦਾ, ਜੇ ਕੋਈ ਡਾਕਟਰੀ ਦੀ ਕਰਦਾ ਤਾਂ ਉਹਨੂੰ ਡਾਕਟਰੀ ਦੀ ਸਮਝ ਹੈ, ਅਤੇ ਜੇ ਇੰਜੀਨੀਅਰਿੰਗ ਕਰੀਏ ਤਾਂ ਇੰਜੀਨੀਅਰਿੰਗ ਦੀ ਹੈ। ਇਸੇ ਤਰ੍ਹਾਂ ਧਰਮ ਦੀ ਜਿਹੜਾ ਗਿਆਨ ਹੈ ਜਾਂ ਧਰਮ ਦਾ ਜਿਹੜਾ ਫਲਸਫਾ ਹੈ, ਜੇ ਕੋਈ ਸਮਝਦਾ ਹੈ ਜਿਸ ਤਰ੍ਹਾਂ ਦੀ ਉਹਨੇ ਜਿਹਦੇ ਕੋਲੋਂ ਲਈ ਹੈ, ਜੇ ਤਾਂ ਗੁਰਬਾਣੀ ਤੋਂ ਸਮਝ ਲਈ ਉਹ ਤਾਂ ਗੁਰਬਾਣੀ ਦੀ ਗੱਲ ਕਰੇਗਾ, ਜੇ ਆਪਣੇ ਸੰਤਾਂ ਤੋਂ ਮਹਾਂਪੁਰਸ਼ਾਂ ਤੋਂ ਲਈ ਹੈ ਜਿੱਦਾਂ ਦਾ ਉਹ ਗਿਆਨ ਕਰਦੇ ਸੀ ਉੱਦਾਂ ਦੇ ਉਹ ਆਪ ਕਰੀ ਜਾਂਦੇ ਹਨ। ਉਹਦੇ ਨਾਲ ਅੱਗੇ ਤੋਂ ਅੱਗੇ ਅਗਿਆਨਤਾ ਹੀ ਫੈਲ ਰਹੀ ਹੈ। ਜੇ ਆਪਾਂ ਦੇਖਣਾ ਹੈ ਕਿ ਸਹੀ ਹੈ ਜਾਂ ਗਲਤ ਹੈ, ਸਾਨੂੰ ਗੁਰਬਾਣੀ ਪੜ੍ਹਨ ਦੀ ਲੋੜ ਹੈ। ਜੋ ਗੁਰਬਾਣੀ ਕਹਿ ਰਹੀ ਹੈ ਉਹਦੇ ਫਲਸਫੇ ਦੇ ਆਧਾਰ 'ਤੇ ਆਪਾਂ ਇਹਨਾਂ ਨੂੰ ਚੈੱਕ ਕਰ ਸਕਦੇ ਹਾਂ ਕਿ ਇਹਨਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਹੈਗੀਆਂ, ਜਿਹੜੀਆਂ ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਹਿਰਨਾਂ ਬਾਜਾਂ ਅਤੇ ਸਿਕਦਾਰਾਂ ਇਨਿਆਂ ਪੜ੍ਹਿਆ ਨਾਉ, ਫਾਹੀ ਲਾਗੀ ਜਗਤ ਫਹਾਇਨ ਆਗੇ ਨਾਹੀ ਥਾਓ। ਜਿਵੇਂ ਹਿਰਨ ਜਾਂ ਬਾਜ ਨੂੰ ਸ਼ਿਕਾਰੀ ਪਹਿਲਾਂ ਉਹਨੂੰ ਥੋੜ੍ਹਾ ਬਹੁਤਾ ਗਿਆਨ ਮਤਲਬ ਉਹਨੂੰ ਆਪਣੇ ਨਾਲ ਸਿਖਾ ਦਿੰਦੇ ਆ ਕਿ ਆਪਾਂ ਕਿਵੇਂ ਦੂਸਰੇ ਜਾਨਵਰਾਂ ਨੂੰ ਵੀ ਵਿੱਚ ਫਸਾਉਣਾ ਹੈ। ਅਤੇ ਉਹ ਹਿਰਨਬਾਜ਼ ਜਦੋਂ ਕੋਈ ਦੂਸਰਾ ਉਹਨੂੰ ਜਾਨਵਰ ਦੇਖਦਾ ਉਹਨੂੰ ਲੱਗਦਾ ਕਿ ਤਾਂ ਆਪਣਾ ਹੀ ਭਾਈ ਹੈ, ਪਰ ਅਸਲ ਵਿੱਚ ਉਹ ਤਾਂ ਸ਼ਿਕਾਰੀ ਦੇ ਨਾਲ ਮਿਲਿਆ ਹੋਇਆ ਹੈ। ਹੁਣ ਇਸੇ ਤਰ੍ਹਾਂ ਇਹ ਜਿਹੜੇ ਇੱਥੇ ਪਹਿਰਾਵਾ ਪਾ ਕੇ ਭੇਖ ਦਿਖਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹਨ, ਉੱਪਰੋਂ ਤਾਂ ਇਹਨਾਂ ਨੇ ਸਿੱਖੀ ਵਾਲਾ ਭੇਖ ਪਾਇਆ ਹੈ, ਪਰ ਅਸਲ ਵਿੱਚ ਇਹ ਹਿਰਨ ਦੇ ਬਾਜ ਹੀ ਹਨ, ਇਹ ਜੰਮ ਦੇ ਦੂਤ ਹੀ ਹਨ। ਇਹਨਾਂ ਨੇ ਆਪ ਤਾਂ ਜੰਮ ਵਿੱਚ ਫਸਿਆ, ਦੂਸਰਿਆਂ ਨੂੰ ਵੀ ਫਸਾਉਣ ਦਾ ਕਾਰਨ ਬਣਨਗੇ। ਅਤੇ ਜੇ ਕਿਸੇ ਨੇ ਬਚਣਾ ਹੈ ਤਾਂ ਉਸਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਪਵੇਗਾ, ਗੁਰਬਾਣੀ ਨੂੰ ਸਮਝਣਾ ਪਵੇਗਾ। ਅਤੇ ਜੇ ਕਿਸੇ ਨੂੰ ਕੋਈ ਗੁਰਬਾਣੀ ਪ੍ਰਤੀ ਸ਼ੰਕਾ ਹੋਵੇ ਤਾਂ ਉਹ ਆਪਣਾ ਕਮੈਂਟ ਛੱਡ ਸਕਦਾ ਹੈ, ਅਤੇ ਅਸੀਂ ਜਿਵੇਂ ਗੁਰੂ ਦਾ ਹੁਕਮ ਹੋਵੇਗਾ, ਜਿੰਨੀ ਗੁਰੂ ਸਮਝ ਬਖਸ਼ੇਗਾ ਉਹਦੇ ਹਿਸਾਬ ਨਾਲ ਉੱਤਰ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।